ਬੋਲ ਦੇ ਨਹੀਂ ਪਿਛਲੀ ਵਾਰ ਵੀ ਰਖੜੀ ਤੇ ਨਹੀਂ ਜਾਇਆ ਗਿਆ ਪੈਸਾ ਖਣੋ ਤੇ ਐਰਕੀ ਮੇਰਾ ਇਰਾਦਾ ਵੀ ਵੀਰ ਨੂੰ ਜਾ ਕੇ ਰਖੜੀ ਨਾ ਬੰਨ ਆਈਏ ਜੀਵਨ ਗੱਲ ਇਸ ਤਰ੍ਹਾਂ ਵਾ 2000 ਰੁਪਇਆ ਮੇਰੇ ਕੋਲ ਪਹਿਲਾਂ ਹੈਗਾ ਵਾ ਤੇ 400 ਰੁਪਇਆ ਮੈਨੂੰ ਠੇਕੇਦਾਰ ਨੇ ਅੱਜ ਦਿੱਤਾ ਵਾ ਮੇਰੀ ਗੱਲ ਸੁਣੋ ਚੱਲ ਮੈਨੂੰ 200 ਰੁਪਇਆ ਦੇ ਦਿਓ ਚੱਲ ਆਟਾ ਆਟਾ ਵੀ ਆਉਣ ਵਾਲਾ ਵਾ ਤੇ ਤੁਸੀਂ ਬਾਕੀ ਦਾ ਸੌਦਾ ਸੌਦਾ ਲੈ ਆਇਓ ਤੇ ਮੈਨੂੰ 200 ਰੁਪਇਆ ਦੇ ਦਿਓ ਮੈਂ ਸਾਰ ਲੂੰਗੀ ਵੀਰ ਜੀ ਕੋਈ ਵਧੀਆ ਜਿਹੀ ਰਖੜੀ ਵਿਖਾਓ हाय इन्नी गर्मी है इन्ना बुरा हाल हो रहा महा इतों तक तुर के आए हैं पता नहीं क्यों नहीं बहर आन डे घर भी होन सही एक तो मेरे को फोन भी है नहीं गा जो मैं फोन कर ला चल पता दो मिनट वेख लें हैं मैं तो बड़े चिर की गेट खड़ते आन रही हाँ कितने तुम अही एसी च लंबे पे ही तो उ ठंडा कमरा तुम पता जो लंबे पे नींद आ जाती है हूँ आवाज सुनी तो फिर मैं आई हाँ आज कोई इदा कर दी इन्हों ड्राइंग रूम च ही बाल दी जे इन्हों बाले ना एसी वाले रूम च तो इन्हों बाहर ही निकलना पसीने की स्मैल आन डी लगो सारा दिन इन्हें अंदर ही बैठे रहना इन्हों कहीं इतें ही आ जाओ आ जाओ भैन जी ड्राइंग रूम से बह जाओ तो मैं इतने पानी लिया आ जाओ पुत प्यास बड़ी लगी है मैं थक गया वहां आंदा आंदा कोई नहीं पुत आन लगी तेरी मामी पानी लैके तू बह जा अजे घड़ी चंगा किन्ना चिर हो गया मामी अजे पानी नहीं लैके आए कोई नहीं पुत कि काम लग गई होनी है आ जाती है कोई गल नहीं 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 तू बह जा इतने आराम ना आपे आ जाना उन्हें हाय हाय भाभी ने किन्ना टाइम लाता वा मुंडे बेचारे नूं तेह लगी हीगी पानी लै ही आउंदी हाँ कितें देखा गर्मी दे अपने घर बहन दे कि हेर चढ़िया वा पिछली बार तो रखड़ी लैके आई नहीं कहता हेर चढ़ गया रखड़ी का भजी आई गर्मी दे मुंडे लैके आप तो हम बह जाना पखे थले तो मैनू सारा दिन पीता पवेगी ना कभी चाह बना कभी रोटी बना इन्होंने भी मैं टिका नहीं देना भैन आई आ लाया चल वेनी है भला की कहें आई हो बैठी रहन दे मैं भी नहीं जाना दे लागे ना मैं पानी लैके जाना हाँ ना दस के ना पुछ के एवं चुप करके तुरना हों हां जी आ रहे रमन रोटी बनी है रोटी तो मैं लगी हाँ बनाना तो ताड़ी भैन आ गई तो मेरा फिर काम विच रह गया भैन आई कितने बैठी है भैन ड्राइंग रूम च तो उन्होंने इतने एसी च बिठाना ही उत्थे तो गर्मी इन्ने गोड़े गोड़े गर्मी उत्थे एसी च कित्थे बिठाना ही लिबड़े आए आ पसीना वेखो किन्ना आया उन्होंने तो इतने बह के सारिया चादर चूदर गंदियां कर रही उत्थे ही ठीक वा ओ मेरी गल सुन रमन ये गल्लां छड़ दिया कर भी चादर गंदियां हो जाणियां वो भी तो साडी भैन वा तो भैन कल्ली आई कि आया कोई नाल मुंडा आया वा नाल तो जाओ तुम मिलो जाके चलो मैं मिल जाऊंगा एसी च बाल लैना ही बाल नहीं उन्होंने एसी च किदा लिबड़े तिबड़े मां पुत आए तो सारा दिन इतने खिलारा पै रहना वा अंतरा बैठे रहना वा वेख कि हेर चढ़िया भैन का उस वेले ही चल गए ता ही तो इन्होंने मैं फोन नहीं दसिया भैन का फोन आया मैं जो मैं फोन दसता ना इन्हों कभी मैं आ लिया वा तो कभी मैं आ लैवा तो कभी मैं आ लैवा ता ही नहीं मैंने दसिया फोकी चाह बना के दिनी हूँ इन्होंने
ਹੋਰ ਸੁਣਾ ਭੈਣ, ਪਿੰਡ ਦਾ ਕੀ ਹਾਲ ਚਾਲ ਆ? ਠੀਕ ਠਾਕ ਸਭ ਪਰਿਵਾਰ? ਹਾਂ ਵੀਰ ਜੀ, ਸਭ ਠੀਕ ਠਾਕ ਵਾ। ਤੇ ਇਹ ਵੀ ਕਹਿੰਦੇ ਸੀਗੇ ਵੀ ਚੱਲ ਮੈਂ ਤੇਰੇ ਨਾਲ ਜਾਊਂਗਾ, ਪਰ ਤੁਹਾਨੂੰ ਪਤਾ ਹੀ ਆ ਵੀ ਦਿਹਾੜੀ ਦੇ ਸਿਰ ਤੇ ਸਾਰਾ ਕੰਮ ਚੱਲਦਾ ਵਾ। ਤੇ ਫਿਰ ਜੇ ਆ ਜਾਂਦੇ ਨਾਲ ਤੁਹਾਡੀ ਦਿਹਾੜੀ ਭੱਜ ਜਾਣੀ ਸੀਗੀ। ਤੇ ਮੈਂ ਉਹਨਾਂ ਨੂੰ ਕਿਹਾ ਵੀ ਜਾਓ ਤੁਸੀਂ ਆਪਣਾ ਕੰਮ ਕਰਨ ਨੂੰ ਭਰਨਾ ਵਾ ਤੇ ਚੱਲ ਮੈਂ ਮੋਲੋ ਨਾਲ ਲੈ ਜਾਂਦੀ ਹਾਂ। ਚੱਲ ਕੋਈ ਗੱਲ ਨਹੀਂ ਭੈਣ, ਜ਼ਿੰਦਗੀ 'ਚ ਵਾਧੇ ਘਾਟੇ ਚੱਲਦੇ ਰਹਿੰਦੇ ਆ। ਬਾਕੀ ਇਹ ਆ ਵੀ ਚਲੋ ਭਾਜੀ ਕਮਾਊਗਾ ਤੇ ਵਧੀਆ ਗੱਲ ਆ। ਚੱਲ ਕੋਈ ਗੱਲ ਨਹੀਂ ਭੈਣ, ਤੂੰ ਫਿਕਰ ਨਾ ਕਰਿਆ ਕਰ ਤੇ ਆਪਣਾ ਮੋਲ ਜਵਾਨ ਹੋਣ ਡਿਆ ਕਿ ਇਹਦਾ ਬਾਹਰ ਅੰਦਰ ਤਾਂ ਬਣਾ ਦਾਂਗੇ ਨਾ ਤੇ ਤੁਹਾਡੇ ਆਪੇ ਦਿਨ ਬਦਲ ਜਾਣੇ ਆ। ਹਾਂਜੀ ਵੀਰ ਜੀ, ਸਾਨੂੰ ਵੀ ਤੁਹਾਨੂੰ ਬਸ ਇੱਥੇ ਹੀ ਆਸਾਂ ਵਾ। ਅਸੀਂ ਤੇ ਆਪਣਾ ਚੰਗਾ ਮਾੜਾ ਟਾਈਮ ਕੱਢ ਲਿਆ ਵਾ ਤੇ ਹੁਣ ਇਹਨੂੰ ਵੇਖ ਵੇਖ ਜੀਨੇ ਆ ਵੀ ਕਿਤੇ ਇਹ ਅੰਦਰ ਬਾਹਰ ਚੱਲ ਜਾਊਗਾ ਤੇ ਚਲੋ ਸਾਡੇ ਵੀ ਕਿਤੇ ਦਿਨ ਮੁੜ ਆਉਣਗੇ। ਚੱਲ ਛੱਡ ਭੈਣ ਇਹ ਗੱਲਾਂ, ਤੂੰ ਇਹ ਦੱਸ ਵੀ ਕਦੋਂ ਦੀ ਆਈ ਆ? ਕੋਈ ਚਾਹ ਪਾਣੀ ਪੀਤਾ ਕਿ ਨਹੀਂ ਪੀਤਾ? ਵੀਰ ਜੀ ਹੋ ਗਿਆ ਅੱਧਾ ਕੁ ਘੰਟਾ ਆਇਆ ਨੂੰ ਤੇ ਪਾਣੀ। ਚੱਲ ਕੋਈ ਗੱਲ ਨਹੀਂ, ਭਾਬੀ ਨੂੰ ਕਿਤੇ ਕੰਮ ਕੁੰਮ ਲੱਗੀ ਹੋਣੀ ਆ ਤੇ ਕੋਈ ਨਹੀਂ ਆਉਂਦੀ ਆ ਤੇ ਪੀ ਲੈਂਦੇ ਆ ਪਾਣੀ। ਅਜੇ ਤੱਕ ਤੁਹਾਨੂੰ ਪਾਣੀ ਨਹੀਂ ਪੈ ਲਿਆ? ਅੱਧਾ ਘੰਟਾ ਹੋ ਗਿਆ ਤੁਹਾਨੂੰ ਬੈਠਿਆਂ ਨੂੰ, ਮੈਂ ਹੁਣੇ ਪੁੱਛ ਕੇ ਆਉਂਦਾ ਨਾ ਉਹਨੂੰ ਰਮਨ ਨੂੰ। ਹਾਂ ਮੈਨੂੰ ਨਹੀਂ ਦੱਸਣਾ ਚਾਹੀਦਾ, ਅੱਧਾ ਘੰਟਾ ਹੋ ਗਿਆ ਆਈ ਨੂੰ। ਹੁਣ ਕਿਤੇ ਜਾ ਕੇ ਭਾਬੀ ਨੂੰ ਕੁਛ ਕਹਿ ਹੀ ਨਾ ਦਵੇ ਵੀਰ, ਹੁਣ ਲਾੜੀ ਨਾ ਪੈਣ ਕਿਤੇ। ਰਮਨ ਹੱਦ ਹੋ ਗਈ ਆ ਤੇਰੇ ਵਾਲੀ, ਆਪ ਤੂੰ ਏਸੀ ਲਾ ਕੇ ਬੈਠੀ ਆ ਤੇ ਭੈਣ ਮੇਰੀ ਡਰਾਈਵ ਰੂਮ 'ਚ ਬੈਠੀ ਆ। ਅੱਧਾ ਘੰਟਾ ਨੂੰ ਆਈ ਨੂੰ ਹੋ ਗਿਆ, ਤੂੰ ਪਾਣੀ ਨਹੀਂ ਠੰਡਾ ਨਹੀਂ ਪਿਆਣਾ ਤੇ ਪਾਣੀ ਤੇ ਪਿਆ ਦੀ ਇਹਨੂੰ ਨਾ। ਪਾਣੀ ਕੀ ਪਿਆਲਣਾ ਸੀ, ਉਹ ਕਿਹੜਾ ਦੱਸ ਕੇ ਆਈ ਆ? ਚੁੱਪ ਕਰਕੇ ਤੇ ਆ ਗਈ ਆ। ਮੈਂ ਤਾਂ ਕਿਹਾ ਪਿਛਲੀ ਵਾਰ ਨਹੀਂ ਆਈ ਤੇ ਅਰਕਾ ਵੀ ਕਿਹੜਾ ਆਉਣਾ ਵਾ, ਤੇ ਅਰਕਾ ਮੂੰਹ ਚੁੱਕਿਆ ਤਾਂ ਭੱਜੀ ਆਈ ਆ। ਕੋਈ ਨਹੀਂ ਪਿਆਲ ਦਿੰਦੀ ਆ ਪਾਣੀ। ਕਿੱਦਾਂ ਹੈ ਚੜਿਆ ਵਾ, ਠੰਡਾ ਲਿਆ ਨਾ? ਠੰਡਾ ਦਿੰਦੀ ਆ ਮੈਂ ਪਾਣੀ ਪਿਆ ਗਈ ਵੀ ਟੂਟੀ ਦਾ ਪਾਣੀ ਤੇ ਮੈਂ ਤੁਹਾਨੂੰ ਦੱਸਿਆ ਨਹੀਂ, ਦੱਸ ਦੱਸ ਭੱਜੇ ਜਾਣਾ ਮੱਦੇ ਵੱਲ। ਇਹਨਾਂ ਗਲਾਸਾਂ ਵਿੱਚ ਹੀ ਦੇ ਦਿੰਦੀ ਹਾਂ, ਸੋ ਕਲੀ ਬੜੀ ਹੈ, ਸੋ ਕੱਚ ਦੇ ਗਲਾਸਾਂ ਪੀਂਦੀ ਹੈ ਇਹਨੇ। ਰਮਨਾ ਤੂੰ ਪਾਣੀ ਲਿਆ ਕੇ ਰੱਖਤਾ, ਠੰਡਾ ਹੈ ਨਹੀਂ? ਠੰਡਾ ਬੱਚਿਆਂ ਨੇ ਪੀ ਲਿਆ ਵਾ। ਤੇ ਜੇ ਪੀ ਲਿਆ ਤਾਂ ਮੈਨੂੰ ਦੱਸ ਦੇ ਤੇ ਮੈਂ ਹੋਰ ਲਿਆਉਂਦਾ। ਨਹੀਂ ਨਹੀਂ ਵੀਰ ਜੀ, ਪਾਣੀ ਪੀ ਲਿਆ ਕੋਈ ਗੱਲ ਨਹੀਂ, ਨਾਲੇ ਠੰਡਾ ਕਿਹੜਾ ਚੰਗਾ ਵਾ, ਅੱਜ ਕੱਲ੍ਹ ਦਿਨ ਨਹੀਂ ਗੇ ਚੰਗੇ। ਭੈਣ ਜੇ ਤੁਸੀਂ ਆਉਣਾ ਸੀ ਤੇ ਸਾਨੂੰ ਫੋਨ ਫਾਨ ਕਰ ਦੇਣਾ ਸੀ, ਤੇ ਜਿਹੜਾ ਮੈਂ ਸਵੇਰ ਦਾ ਬੰਬੀ ਤੇ ਗਿਆ ਨਾ ਜਾਂਦਾ ਤੇ ਵੱਡੇ ਤੋਂ ਤੁਹਾਡੇ ਹੱਥੇ ਸਮਾਨ ਸਮੂਨ ਲਿਆਉਂਦਾ, ਤੁਸੀਂ ਸਾਨੂੰ ਦੱਸਿਆ ਨਹੀਂ ਆਉਣ ਲੱਗਿਆ ਨੇ? ਨਹੀਂ ਨਹੀਂ ਵੀਰ ਜੀ, ਮੈਂ ਤਾਂ ਕੱਲ੍ਹ ਸ਼ਾਮੀ ਫੋਨ ਕਰਤਾ ਸੀ ਭਾਬੀ ਨੂੰ। ਰਮਨ, ਭੈਣ ਜੀ ਨੇ ਜੇ ਤੈਨੂੰ ਫੋਨ ਕੀਤਾ ਕਿ ਮੈਂ ਆਉਣਾ ਤੇ ਤੂੰ ਤਾਂ ਮੈਨੂੰ ਦੱਸਿਆ ਹੀ ਨਹੀਂ। ਦੱਸਣਾ ਮੈਂ ਕੀ ਸੀ, ਮੈਂ ਦੱਸਣ ਲੱਗੀ ਸੀ ਤੇ ਤੁਸੀਂ ਮੋਟਰਸਾਈਕਲ ਲੈ ਕੇ ਅੱਡੇ ਵੱਲ ਨੂੰ ਚਲ ਗਏ ਤੇ ਮੈਨੂੰ ਫਿਰ ਖਿਆਲ ਭੁੱਲ ਗਿਆ ਬਾਅਦ ਵਿੱਚ, ਤੇ ਨਾਲੇ ਮੈਂ ਸੋਚਿਆ ਵੀ ਪਿਛਲੀ ਵਾਰ ਵੀ ਇਹਨਾਂ ਕਿਹਾ ਸੀ ਆਉਣਾ ਵਾ ਤਾਂ ਆਏ ਨਹੀਂ ਸੀ, ਤੇ ਐਰਕਾ ਵੀ ਕੀਤਾ ਪੱਕਾ ਵੀ ਆਉਣਾ ਕਿ ਨਹੀਂ ਆਉਣਾ। ਪਿਛਲੀ ਵਾਰ ਇਹਨਾਂ ਨੂੰ ਉਡੀਕਦੇ ਅਸੀਂ ਵੀ ਲੇਟ ਹੋ ਗਏ ਹਾਂ, ਸ਼ਾਮਾਂ ਨੂੰ ਗਏ ਹਾਂ ਅਸੀਂ ਵੀ। ਆਉਣਾ ਸੀ ਵੀਰ, ਮੈਂ ਆਉਣਾ ਕਿਉਂ ਨਹੀਂ ਸੀ, ਪਰ ਮਜਬੂਰੀ ਇਹੋ ਜਿਹੀ ਪੈ ਗਈ ਸੀ ਵੀ ਅਸੀਂ ਆ ਹੀ ਨਹੀਂ ਸਕੇ ਮੁੜ ਕੇ। ਚਲੋ ਕੋਈ ਗੱਲ ਨਹੀਂ, ਰਮਨ ਉੱਠ ਫਿਰ ਵਧੀਆ ਜਿਹਾ ਚਾਹ ਪਾਣੀ ਬਣਾ ਲਾ ਭੈਣ ਵਾਸਤੇ। ਆਇਓ ਜੀ, ਮੇਰੀ ਗੱਲ ਸੁਣਿਓ। ਚਲੋ ਰੱਬਾ, ਗਰੀਬੀ ਵੀ ਬੜੀ ਮਾੜੀ ਚੀਜ਼ ਵਾ, ਕੁਝ ਹਾਲ ਨਹੀਂ ਗਾ। ਜੇ ਕਿਸੇ ਕੋਲ ਪੈਸੇ ਚਾਰ ਉਹਨੂੰ ਸਾਰੇ ਪੁੱਛਦੇ ਆ, ਤੇ ਜਿਹਦੇ ਕੋਲ ਪੈਸੇ ਨਹੀਂ ਹੈਗੇ ਉਹ ਤੇ ਲਾਗੇ ਬਹਿਣਾ ਪਸੰਦ ਨਹੀਂ ਕਰਦੇ। ਇਹ ਗਰੀਬੀ ਨਹੀਂ ਕਿਸੇ 'ਤੇ ਆਉਣੀ ਚਾਹੀਦੀ। ਹਾਂ ਰੰਮਾ, ਦੱਸ ਕੀ ਕਹਿਣ ਡੀ? ਕਹਿਣਾ ਮੈਂ ਕੀ ਆ, ਮੈਂ ਹੁਣ ਮੈਂ ਦੱਸੋ ਕੀ ਕਰਨਾ ਕੀ ਆ? ਆਪਣੇ ਪਕੌੜੇ ਕੱਢ ਲਾ, ਚਿਰ ਬਾਅਦ ਤੇ ਵਿਚਾਰੀ ਆਈ ਤੇ ਬਾਕੀ ਮੈਂ ਸਮੋਸੇ ਮਸੇ ਵੀ ਲਿਆਉਣਾ ਅੱਡੇ ਤੋਂ ਜਾ ਕੇ। ਸਮੋਸੇ ਕੀ ਕਰਦੇ ਆ, ਸਭ ਕੁਛ ਹੈਗਾ ਘਰ, ਕੋਈ ਨਹੀਂ ਮੈਂ ਚਾਹ ਪਾਣੀ ਦਾ ਇੰਤਜ਼ਾਮ ਕਰਦੀ ਹਾਂ। ਚਾਹ ਪੁੱਛੇ ਗੁੜੀ ਹੈਗੇ ਸਭ ਕੁਛ ਹੈਗਾ, ਸਭ ਕੁਛ ਤੁਸੀਂ ਜਾ ਕੇ ਬਹੁ ਮੈਂ ਲੈ ਕੇ ਆਉਂਦੀ। ਚਾਹ ਚਲੋ ਠੀਕ। ਕੱਢ ਦੇਗਾ ਮੇਰੇ ਵਾਸਤੇ ਪਕੌੜੇ, ਕਿੱਡੇ ਘਰ ਰੋਜ਼ ਪਕੌੜੇ ਹੀ ਖਾਂਦੀ ਆ। ਫੁੱਲ ਵੜੀਆਂ ਕੱਢ ਕੇ ਤਾਂ ਗਾੜੀ ਰੱਖ ਦੇਣੀਆਂ ਵਾ, ਇਹ ਕਿੱਡੇ ਪਕੌੜਿਆਂ ਦੇ ਲੱਗੇ ਐਵੇਂ ਮਾਰਦੇ ਰਹਿੰਦੇ ਆਪਾਂ। ਫੁੱਲ ਵੜੀਆਂ ਕੱਢਦੇ ਹੀ ਬੁਰਾ ਹਾਲ ਹੋ ਗਿਆ ਵਾ, ਤਾਂ ਜੇ ਕਹਿੰਦੇ ਪਕੌੜੇ ਕਰਨਾ, ਕੱਢਦੀ ਹਾਂ ਮੈਂ ਪਕੌੜੇ, ਚਾਹ ਬਣ ਗਈ ਹੈ, ਰੱਖ ਕੇ ਚਾਹ ਦਾ ਕੰਮ ਮੁਕੰਮਲ ਹੀ, ਪੀਣ ਦੇ ਜਾਣਾ।
ਰਮਨ ਨਾਲ ਪਕੌੜੇ ਕੱਢ ਲੈਣੇ ਪਕੌੜੇ ਵੇਸਣੇ ਨਹੀਂ ਖਤਮ ਹੋਇਆ ਵਾ ਮਠਿਆਈ ਲੈ ਆਉਣੀ ਡੱਬੇ ਪਏ ਇੱਕ ਤੋਂ ਉਹ ਸਵੇਰੇ ਸਕੂਲ ਜਾਣ ਲੱਗੇ ਸਾਰਾ ਡੱਬਾ ਖਾਲੀ ਕਰਕੇ ਹੈਨੀ ਚਲੋ ਫੜੋ ਪੈਣੀ ਪੀਓ ਚਾ ਫੜਾਂ ਮੋਲ ਚਲੋ ਵੀਰ ਜੀ ਫਿਰ ਰੱਖੜੀ ਬੰਨ੍ਹੀਏ ਪਹਿਲਾਂ जेड़ा तू वेसन लिया मैं कदी भी नहीं खांदी रखड़ी बनना ही स्वाद तू डब्बा लिया सड़िया वेसन चुके तुरी करो नाले कमरे चलो रमन उठ ते भैन जी होना वास्ते रोटी पानी बना वधिया बनाई चंगा मेरी गल सुनो तुसीं तां आपणियां मारी जाण डए जे रोटी दा टाइम मेरे कोल हैनी आ अनमोल की गल आ रोटी दा टाइम क्यों नहीं आ मेरी गल सुनो मैनू आया वीर दा फोन ओह कहिंदा वी कल नूं मैं वी अपने सहुरे जाणा रखड़ी बन्नण ते अज जाण के ते रखड़ी बन्न जो ते मैं जाणा वा पिंड नूं मैनू नहीं पता जिद्दां मर्जी मेरे नाल चलो रमन मेरी गल सुन तूं ते जाणा सी कल अज तैनूं कदा चा चढ़ के उत्थे जाण दा छड़ी चल जा फिर तू पा कपड़े मैं कुड़ी प्यार दे दा चल यार जे देन दंदी ते केड़ी गल ही जे अहीं इन्ने पैसे कमाउंदे आ ते 2-4 हज़ार दी केड़ी गल वा मम्मा वेखो एसी च किन्ना ठंडा वा अहीं वी इक एसी लवा लांगे कोई नहीं पुत सानू भी बाबा एसी दऊगा आपां भी लवा लांगे आ लो पैसे पैसे इन्हां ने भेजे नहीं नहीं भाभी रहन दो पैसे मैं पैसे लैन थोड़ी आई हाँ मैं तो प्यार दे करके आई हाँ कोई गल नहीं हुण खाली हथीं थोड़ा करना तुहानू कोई गल रहन दो लो तुसीं मैनूं जा लैन दे कोई गल नहीं मैं फिर आ जाऊंगी चल भैन फड़ो फिर अपना समान बाहर धुप बड़ी तो तुम मंडे तक कर आना चलो चलिए चलो चंगा भाभी फिर देखा आउंदी किड्डी गड्डी ते आईगी छड्डन चल गए हुण मैं छड़ा वा इन्हां ने एहो कंफर्ट रखना होंदा ਆਣਾ ਹੁਣ ਬਸ ਇੱਥੋਂ ਆਣੀ ਇੱਥੋਂ ਚੜ ਜਿਓ ਤੁਸੀਂ ਠੀਕ ਹੈ ਵੀਰ ਹਾਂ
चल रख ला भैन तू भी खिजड़ करके आई कि काम आ जाएगी चंगा भैन फिर मैं चलदा वा रमन कह दी मैं जाना वा पेके फिर चंगा चलो जाओ ले दस इन्ने पैसे दे गया तेरा मामा की लोड़ ही इन्ने पैसे की है ना चल मामी तेरी ने तो बड़ा फर्क किया पर अपना भरा तो अपना ही हुंदा वा ना।